712 ਤੋਂ 1947 ਤੱਕ ਹਿੰਦੂ ਮੁਸਲਿਮ ਟਕਰਾਅ ਦਾ ਪਿਛੋਕੜ। ਦੱਖਣੀ ਏਸ਼ੀਆਈ ਉਪ ਮਹਾਂਦੀਪ ਵਿੱਚ ਮੁਸਲਮਾਨਾਂ ਦੁਆਰਾ ਸੱਤਾ ਸੰਭਾਲਣ ਨੇ ਅਸਿੱਧੇ ਤੌਰ ਤੇ ਮੁਸਲਮਾਨਾਂ ਅਤੇ ਹਿੰਦੂਆਂ ਵਿਚਕਾਰ ਫਿਰਕੂ ਵਿਰੋਧੀ ਭਾਵਨਾਵਾਂ ਦੀ ਸ਼ੁਰੂਆਤ ਲਈ ਇੱਕ ਸੰਕੇਤ ਵਜੋਂ ਕੰਮ ਕੀਤਾ। 712 ਈਸਵੀ ਵਿੱਚ ਦਾਬੁਲ, ਨੀਰੂਨ ਅਤੇ ਬ੍ਰਾਹਮਣਾਬਾਦ ਉੱਤੇ ਅਰਬਾਂ ਦੀ ਜਿੱਤ ਦੇ ਹਾਦਸੇ ਦੇ ਕਾਰਨ ਹਿੰਦੂਆਂ ਅਤੇ ਮੁਸਲਮਾਨਾਂ ਨੂੰ ਇੱਕ ਕੌਮ ਦੇ ਲੋਕ ਮੰਨਣਾ ਗਲਤ ਹੋਵੇਗਾ, ਜਦੋਂ ਤੋਂ ਮੁਸਲਮਾਨ ਦੱਖਣੀ ਏਸ਼ੀਆਈ ਉਪ ਮਹਾਂਦੀਪ ਵਿੱਚ ਆਏ ਸਨ। ਜੇਤੂਆਂ, ਉਨ੍ਹਾਂ ਦੀ ਸ਼ਾਨ ਅਤੇ ਉੱਤਮਤਾ ਨੂੰ ਕਦੇ-ਕਦਾਈਂ ਗੈਰ ਮੁਸਲਮਾਨਾਂ ਦੁਆਰਾ ਕਿਸੇ ਨਾ ਕਿਸੇ ਤਰੀਕੇ ਨਾਲ ਬਦਨਾਮ ਕੀਤਾ ਜਾਂਦਾ ਸੀ। ਉਪ ਮਹਾਂਦੀਪ ਵਿੱਚ ਮੁਸਲਮਾਨਾਂ ਦੇ ਆਗਮਨ ਤੋਂ ਪਹਿਲਾਂ ਵੀ ਸੰਪਰਦਾਇਕਤਾ ਮੌਜੂਦ ਸੀ। ਜਦੋਂ ਅੰਗਰੇਜ਼ਾਂ ਦਾ ਦੌਰ ਸ਼ੁਰੂ ਹੋਇਆ ਤਾਂ ਇਹ ਘਟ ਗਿਆ। ਹਿੰਦੂਆਂ ਅਤੇ ਮੁਸਲਮਾਨਾਂ ਦਾ ਕੁਦਰਤੀ ਰਿਸ਼ਤਾ ਪੂਰੀ ਤਰ੍ਹਾਂ ਫਿਰਕੂ ਰਿਹਾ ਹੈ, ਨਾ ਕਿ ਰਾਸ਼ਟਰੀ। ਦੋਹਾਂ ਫਿਰਕਿਆਂ ਦੀਆਂ ਤਮਨੀਆਂ ਵਿੱਚ ਚੱਲ ਰਹੀ ਫਿਰਕਾਪ੍ਰਸਤੀ ਦੀਆਂ ਅਤੀਤ ਦੀਆਂ ਯਾਦਾਂ ਦੀ ਮੌਜੂਦਗੀ ਇਹ ਸਾਬਤ ਕਰਨ ਲਈ ਕਾਫੀ ਹੈ ਕਿ ਉਹ ਕਦੇ ਵੀ ਇੱਕ ਕੌਮ ਨਹੀਂ ਰਹੇ। ਉਹ ਦੋ ਵੱਖਰੀਆਂ ਕੌਮਾਂ ਸਨ ਜਿਨ੍ਹਾਂ ਦੀਆਂ ਵੱਖੋ-ਵੱਖਰੀਆਂ ਹਸਤੀਆਂ, ਵੱਖੋ-ਵੱਖਰੇ ਕਿੱਸਿਆਂ, ਸੱਭਿਆਚਾਰ, ਭਾਸ਼ਾ, ਸਾਹਿਤ, ਰੀਤੀ ਰਿਵਾਜ ਅਤੇ ਪਰੰਪਰਾਵਾਂ ਸਨ। ਦੋਵੇਂ ਜੀਵਨ ਦੇ ਹਰ ਖੇਤਰ ਵਿੱਚ ਇੱਕ ਦੂਜੇ ਨੂੰ ਆਪਣੇ ਅਧੀਨ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਰਹੇ ਹਨ। ਇੱਕ ਦੀ ਹਾਰ ਦੂਜੇ ਦੀਆਂ ਜਿੱਤਾਂ ਹਨ। ਇੱਕ ਨੇ ਦੂਜੇ ਵਿਰੁੱਧ ਜੋ ਗਲਤ ਦਰਜ ਕੀਤਾ ਹੈ, ਦੂਜੇ ਨੇ ਇਸ ਨੂੰ ਆਪਣੀ ਸ਼ਾਨਦਾਰ ਸਫਲਤਾ ਵਜੋਂ ਦਰਜ ਕੀਤਾ ਹੈ। ਦੋਨਾਂ ਭਾਈਚਾਰਿਆਂ ਵਿਚਕਾਰ ਬਾਅਦ ਦੇ ਸਮੇਂ ਵਿੱਚ ਪ੍ਰਚਲਿਤ ਗੰਭੀਰ ਦੁਸ਼ਮਣੀ ਨੇ ਦੋਵਾਂ ਵਿਚਕਾਰ ਦੋਸਤਾਨਾ ਸਬੰਧਾਂ ਨੂੰ ਪੂਰੀ ਤਰ੍ਹਾਂ ਤੋੜ ਦਿੱਤਾ ਸੀ, ਜੋ ਕਿ ਹਾਲਾਂਕਿ ਬਹੁਤ ਘੱਟ ਸਨ। ਜਦੋਂ ਕਿ ਆਪਸੀ ਵੈਰ ਵਿਰੋਧਾਂ ਨੂੰ ਯਾਦ ਕੀਤਾ ਗਿਆ ਅਤੇ ਨਸਾਂ ਦੀ ਇਸ ਜੰਗ ਵਿੱਚ ਹਿੰਦੂਆਂ ਨੇ ਇੱਕ ਦੂਜੇ ਨੂੰ ਪਛਾੜ ਕੇ ਇਸ ਦੇ ਸਮੁੱਚੇ ਸਮਾਜਿਕ ਢਾਂਚੇ ਨੂੰ ਉਜਾੜ ਕੇ ਮੁਸਲਿਮ ਭਾਈਚਾਰੇ ਨੂੰ ਘੋਰ ਅਪਮਾਨ ਵੱਲ ਧੱਕ ਦਿੱਤਾ। ਹਿੰਦੂਆਂ ਦੇ ਇਸ ਅਟਲ ਰਵੱਈਏ ਦੇ ਪਿਛੋਕੜ ਦੇ ਵਿਰੁੱਧ ਹੀ ਮੁਸਲਮਾਨਾਂ ਨੇ ਇਸ ਮੌਕੇ ਤੇ ਉੱਠ ਕੇ ਹਿੰਦੂ ਦਿਮਾਗ ਦੀ ਨਫ਼ਰਤ ਦੇ ਵਿਰੁੱਧ ਆਪਣੇ ਆਪ ਨੂੰ ਜੁਟਾਇਆ ਅਤੇ ਗੁਲਾਮੀ ਦੀ ਦੋਹਰੀ ਲੜੀ ਦੇ ਜੂਲੇ ਅਰਥਾਤ ਬ੍ਰਿਟਿਸ਼ ਸਾਮਰਾਜਵਾਦ ਅਤੇ ਦੱਖਣ ਏਸ਼ੀਆਈ ਉਪ ਰਾਜ ਵਿੱਚ ਹਿੰਦੂ ਪ੍ਰਬਲਤਾ ਦੇ ਜੂਲੇ ਨੂੰ ਲਾਹ ਸੁੱਟਿਆ। ਮਹਾਂਦੀਪ ਇਸ ਪੜਾਅ ਨੂੰ ਇਸ ਦੇ ਸਹੀ ਪਰਿਪੇਖ ਵਿੱਚ ਅਧਿਐਨ ਕਰਨ ਲਈ ਇਸ ਖੇਤਰ ਵਿੱਚ ਮੁਸਲਮਾਨ ਸ਼ਾਸਨ ਦੇ ਦੌਰ ਨੂੰ ਮੁੜ ਖੋਜਣਾ ਜ਼ਰੂਰੀ ਹੈ, ਜੋ ਅਰਬ ਦੀ ਜਿੱਤ ਤੋਂ ਪਹਿਲਾਂ ਮੁਸਲਮਾਨਾਂ ਲਈ ਅਣਜਾਣ ਨਹੀਂ ਸੀ। ਅਰਬੀ ਪ੍ਰਾਇਦੀਪ ਅਤੇ ਪੁਰਾਣੇ ਵਿਚਕਾਰ ਰਸਮੀ ਸੰਪਰਕ ਪੁਰਾਣੇ ਜ਼ਮਾਨੇ ਤੋਂ ਹਨ। ਵਪਾਰ ਰਾਹੀਂ ਹੀ ਇਹਨਾਂ ਖੇਤਰਾਂ ਦੇ ਲੋਕ ਇੱਕ ਦੂਜੇ ਦੇ ਸੰਪਰਕ ਵਿੱਚ ਆਏ। ਇਸ ਰਿਸ਼ਤੇ ਨੂੰ ਪਹਿਲਾ ਵੱਡਾ ਝਟਕਾ ਲਗਭਗ 712 ਈਸਵੀ ਵਿੱਚ ਲੱਗਾ, ਜਦੋਂ ਸਿੰਧ ਦੇ ਸ਼ਾਸਕ ਹਿੰਦੂ ਰਾਜੇ ਦਾਹਿਰ ਦੀ ਪਰਜਾ ਵਜੋਂ ਜਾਣੇ ਜਾਂਦੇ ਕੁਝ ਸਮੁੰਦਰੀ ਡਾਕੂਆਂ ਨੇ ਔਰਤਾਂ ਅਤੇ ਬੱਚਿਆਂ ਦੇ ਕਾਫਲੇ ਤੇ ਤੋਹਫੇ ਅਤੇ ਚਿੱਠੀਆਂ ਲੈ ਕੇ ਹਮਲਾ ਕਰ ਦਿੱਤਾ। ਕੂਫਾ ਦੇ ਗਵਰਨਰ ਹਜਾਜ ਬਿਨ ਯੂਸਫ ਲਈ ਸਦਭਾਵਨਾ ਅਤੇ ਇਸ ਨੂੰ ਲੁੱਟ ਲਿਆ। ਹੱਜਾਜ ਦੁਆਰਾ ਕੀਤੀ ਗਈ ਮੰਗ ਦੇ ਰਾਜਾ ਦਾਹਿਰ ਦੇ ਇਨਕਾਰ ਕਰਨ ਤੇ ਉਸਨੇ ਦਾਹਿਰ ਦੇ ਵਿਰੁੱਧ 3 ਮੁਹਿੰਮਾਂ ਭੇਜੀਆਂ, ਜਿਨ੍ਹਾਂ ਵਿੱਚੋਂ ਪਹਿਲੀਆਂ 2 ਅਸਫਲ ਰਹੀਆਂ। ਨੌਜਵਾਨ ਕਮਾਂਡਰ ਮੁਹੰਮਦ ਬਿਨ ਕਾਸਿਮ ਦੀ ਕਮਾਨ ਹੇਠ ਆਖਰੀ ਫੌਜ ਨੇ ਹਿੰਦੂ ਫੌਜਾਂ ਨੂੰ ਪਛਾੜ ਦਿੱਤਾ ਅਤੇ ਸਿੰਧ ਵਿੱਚ ਇਸ ਦਾ ਦਬਦਬਾ ਖਤਮ ਕਰ ਦਿੱਤਾ ਗਿਆ।